पाकिस्तानी करंसी है जी, ये स्लिप तुहानू रसीद मिलती है, ये उपर ही सिर्फ स्टैंप लगती है, पासपोर्ट के उपर तुहाडे कोई स्टैंप नहीं लगती। की लैना? सिर्फ अफवाहें, ऐसी कोई बात नहीं। लड़ाई चाहते हैं, पाकिस्तान के पकौड़े, मेरा रंग दे बसंती चोला फैन है भगत सिंह दे। पाकिस्तान तो जी, पाकिस्तान तो जी, अच्छा जी। पाकिस्तान तो आए सी छोटे हुंदे सन 47 च। सारे लोग जिंदाबाद, प्यार जिंदाबाद, मोहब्बत जिंदाबाद। जो जॉनी ली वालों मिलना हैगा वो भी तुहानू मिला देंगे। सो जी पहुंच चुके हैं करतारपुर कोरीडोर। ये मेरा फ्रेंड नाल लखविंदर है ते असी नौ जणियां दा ग्रुप है। सो ये ETA फार्म है, ये कोरीडोर शुरू हो रहा जी। ये मेन गेट है कोरीडोर का, कोई पार्किंग है सारी पिछे, काफ़ी वड्डी पार्किंग है। ये व्हीलचेयर है जी, जे कोई बुजुर्ग नहीं जा सकता पैदल तो व्हीलचेयर का पूरा इंतजाम है कोरीडोर ते। सो बहुत वधिया इंतजाम किया हुआ सारा। ये साडा पूरा ग्रुप है जी। ये माता जी पाकिस्तान तो आए सी छोटे हुंदे सन 47 च, ते दोबारा पहली बार हुण कोरीडोर दे रास्ते पाकिस्तान जा रहे हैं। किदा लग रहा माता? ठीक, वधिया वधिया लग रहा। वधिया। सो चलदे आ जी अंदर इमीग्रेशन इंडिया साइड ते। ये पिछे कोरीडोर है, मेन गेट कोरीडोर दा, एक ओंकार बनया होया बहुत सोहना खूबसूरत। ये है जी मेन गेट, मेन कोरीडोर। सो ये है जी कस्टम फॉर्म है, फॉर्म फ्लिप करना है। सो बड़ा ईजी है, अपनी डिटेल देनी है, ये किन्ने लैगेज है तुहाडे कोल और किन्नी इंडियन करंसी है और किन्ने डॉलर है तुहाडे कोल, ये डिटेल इस फॉर्म च भरनी है। तो इस तो बाद इस इंडियन इमीग्रेशन तो बाहर निकलेंगे अगले गेट ले। देखो जी शहीद भगत सिंह ते शहीद ऊधम सिंह दे स्टैचू लगे हुए हैं। मेरा रंग दे बसंती चोला माए बहुत कुर्बानियां दित्तियां देश ले। और ये डिपार्चर द्वार है मेन, और इस तो अगे असी ई रिक्शा च पाकिस्तान अंबैसी ले जावांगे। बॉर्डर ते आ गया जी, जीरो लाइन बॉर्डर। चलो आ जाओ जी, ये इंडिया साइड है और ये वाइट लाइन जीरो बॉर्डर है जी। और इतों ये हो गया पाकिस्तान स्टार्ट, पाकिस्तान और ये इंडिया साइड हो गया जी। सो एंटर हो रहे हैं पाकिस्तान च करतारपुर साहब ने। पाकिस्तान का ई रिक्शा खड़ा है, यहाँ पैदल भी जा सकते। की नाम है जी अपना? मेरा नाम मोहम्मद अब्दुल्ला। मोहम्मद अब्दुल्ला, बहुत वधिया जी, जिदा लोग कहते तो बिलकुल वखरा है। पाकिस्तान च आके इन्ना प्यार मिल रहा सारे नाल। ये रिक्शा है सारा, ई रिक्शा सारे जा रहे, असि पैदल पैदल पाकिस्तान इमीग्रेशन तक जा रहे हैं। किदा लग रहा जी पाकिस्तान? पाकिस्तान आके कोई फर्क जा नहीं लगता। कोई लगता फर्क जी? इंडिया ही है जी, इंडिया वांगू ही लग रहा सारा कुछ, एको जिहा ही है, सेम ही है दोनों पंजाब, कोई फर्क नहीं है। मेरा रंग दे बसंती चोला माए। सो फैन है भगत सिंह दे, फॉलो करते हैं भगत सिंह दी सोच। और ये रहा जी पाकिस्तान आने वाली संगतां नू जी आया, वेलकम टू पाकिस्तान। ये साडा ग्रुप जा रहा साडा ई रिक्शे दे विच, और असी पैदल पैदल पाकिस्तान इमीग्रेशन तक जा रहे हैं, पाकिस्तान इमीग्रेशन टर्मिनल। सलाम अलैकुम, चलो थैंक यू जी। ये पाकिस्तान आर्मी जी बहुत हर तरह प्यार नाल मिलते हैं लोग सारे। ये देखो जी ये श्री साहब, और ये सामने पाकिस्तान इमीग्रेशन ऑफिस है, और ये नेशनल फ्लैग है पीछे पाकिस्तान का। हाँ जी, की ना अपना भाईजान? हाँ जी ये साकिब है जी, पाकिस्तानी करंसी भी ले सकते हैं इत्थों, डॉलर भी ले सकते हैं, और डॉलर दे के भी पाकिस्तानी करंसी ले सकते हैं, इंडियन पैसे दे के भी पाकिस्तानी करंसी ले सकते हैं। अच्छा वीर जी, जे पैसे बच जाते आपा शॉपिंग तो बाद एक्सचेंज हो जाएगा, बाइंग सेलिंग रेट 35 पैसा एक्सचेंज। ओ कोई नहीं जी, ओ थोड़ा बहुत फर्क है, कोई ओ कोई टेंशन नहीं, ले लो जी। ले रहे हैं जी शॉपिंग ले पाकिस्तानी करंसी, कितनी लेनी है? शॉपिंग करा के पता लग जाएगा आज देखने की लैन लगे। ए पाकिस्तानी करंसी है जी, 50 दा, 100 दा, 1000 दा नोट है सारा।
ਸੋ ਇਹ ਦੇਖਾਂਗੇ ਜਿੰਨੀ ਸ਼ਾਪਿੰਗ ਹੋ ਗਈ ਬਾਕੀ ਇੱਥੇ ਰਿਟਰਨ ਕਰ ਸਕਦੇ ਰਿਟਰਨ 'ਚ ਥੋੜਾ ਜਿਹਾ ਰੇਟ ਦਾ ਫਰਕ ਹੈ ਸੋ ਇਹ ਹੈ ਜੀ ਸਾਰਾ ਜਿੱਥੇ $20 ਜਮ੍ਹਾਂ ਕਰਕੇ ਆਪਾਂ ਐਂਟਰੀ ਲੈਣੀ ਹੈ ਸੋ ਇਹ ਜੀ ਇੱਥੇ $20 ਜਮ੍ਹਾਂ ਕਰਕੇ ਇਹ ਤੁਹਾਨੂੰ ਰਸੀਦ ਮਿਲਦੀ ਹੈ ਨੈਸ਼ਨਲ ਬੈਂਕ ਆਫ ਪਾਕਿਸਤਾਨ ਦੀ ਔਰ ਇਹਦੇ ਉੱਪਰ ਹੀ ਇਹ ਦੇਖੋ ਇਹ ਨੀਲੇ ਰੰਗ ਦੀ ਸਟੈਂਪ ਲੱਗੀ ਹੋਈ ਹੈ ਸੋ ਪਾਸਪੋਰਟ 'ਤੇ ਕੋਈ ਸਟੈਂਪ ਨਹੀਂ ਲੱਗਦੀ ਬਹੁਤ ਸਾਰੇ ਲੋਕ ਹਜੇ ਵੀ ਇਹੀ ਡਰਦੇ ਆ ਕਿ ਪਾਕਿਸਤਾਨ ਦੀ ਕਿਤੇ ਪਾਸਪੋਰਟ 'ਤੇ ਸਟੈਂਪ ਨਾ ਲੱਗ ਜਾਏ ਤਾਂ ਕਿ ਕਿਸੇ ਹੋਰ ਯੂਰਪੀਅਨ ਕੰਟਰੀਜ਼ ਜਾਣਾ ਹੋਏ ਤਾਂ ਕੋਈ ਪ੍ਰੋਬਲਮ ਨਾ ਆਏ ਸੋ ਮੈਂ ਪਹਿਲੀ ਵੀਡੀਓ 'ਚ ਵੀ ਦੱਸਿਆ ਸੀ ਔਰ ਹੁਣ ਵੀ ਕਲੀਅਰ ਕਰ ਰਿਹਾ ਕਿ ਇਹ ਦੇਖੋ ਇਹ $20 ਦੇ ਕੇ ਇਹ ਨੈਸ਼ਨਲ ਬੈਂਕ ਆਫ ਪਾਕਿਸਤਾਨ ਦਾ ਇਹ ਸਲਿੱਪ ਤੁਹਾਨੂੰ ਰਸੀਦ ਮਿਲਦੀ ਇਹਦੇ ਉੱਪਰ ਹੀ ਸਿਰਫ ਸਟੈਂਪ ਲੱਗਦੀ ਹੈ ਪਾਸਪੋਰਟ ਦੇ ਉੱਪਰ ਤੁਹਾਡੇ ਕਿਤੇ ਵੀ ਕੋਈ ਸਟੈਂਪ ਨਹੀਂ ਲੱਗਦੀ ਸੋ ਬੇਫਿਕਰ ਹੋ ਕੇ ਕੋਰੀਡੋਰ ਕਰਤਾਰਪੁਰ ਸਾਹਿਬ ਆ ਸਕਦੇ ਤੁਸੀਂ ਪਾਸਪੋਰਟ ਦੀ ਐਸੇ ਕੋਈ ਇਸ਼ੂ ਨਹੀਂ ਹੈ ਕੋਈ ਸਟੈਂਪ ਜਾਂ ਕੋਈ ਵੀਜ਼ਾ ਨਹੀਂ ਲੱਗਦਾ ਪਾਸਪੋਰਟ ਦੇ ਉੱਪਰ ਸਿਰਫ ਤੁਹਾਨੂੰ$20 ਦੀ ਇਹ ਰਸੀਦ ਮਿਲਦੀ ਹੈ ਔਰ ਇਹੀ ਤੁਸੀਂ ਲਾਸਟ ਜਾਣ ਤੱਕ ਸੰਭਾਲ ਕੇ ਰੱਖਣੀ ਹੈ ਇਹੀ ਤੁਹਾਡਾ ਵੀਜ਼ਾ ਹੈ ਇਹੀ ਤੁਹਾਡਾ ਪਾਸਪੋਰਟ ਹੈ ਸੋ ਚੱਲਦੇ ਹਾਂ ਅੰਦਰ ਪਾਕਿਸਤਾਨ ਇਮੀਗ੍ਰੇਸ਼ਨ ਆਫਿਸ ਇਹ ਫੀਸ ਜਮ੍ਹਾਂ ਕਰਾ ਕੇ ਸਾਹਮਣੇ ਪਾਕਿਸਤਾਨ ਦਾ ਇਮੀਗ੍ਰੇਸ਼ਨ ਆਫਿਸ ਹੈ ਸੋ ਦੇਖਦੇ ਹਾਂ ਅੰਦਰ ਇਮੀਗ੍ਰੇਸ਼ਨ 'ਚ ਕਿੰਨਾ ਟਾਈਮ ਲੱਗਦਾ ਸਾਰਾ ਆਫਿਸ ਹੈ ਜੀ ਪਾਕਿਸਤਾਨ ਇਮੀਗ੍ਰੇਸ਼ਨ ਆਫਿਸ ਕਲੀਅਰ ਹੋ ਗਈ ਹੈ ਸਾਡੀ ਹੋ ਗਿਆ ਮਾਤਾ ਇਹ ਸਾਰਾ ਪਾਕਿਸਤਾਨ ਇਮੀਗ੍ਰੇਸ਼ਨ ਆਫਿਸ ਹੈ ਜੀ ਅੰਦਰ ਕੋਈ ਮਨਾ ਨਹੀਂ ਕਰ ਰਿਹਾ ਕਹਿੰਦੇ ਤੁਸੀਂ ਮਹਿਮਾਨ ਹੋ ਸਾਡੇ ਜਿਸ ਤਰ੍ਹਾਂ ਮਰਜ਼ੀ ਵੀਡੀਓ ਬਣਾਓ ਸ਼ੂਟ ਕਰੋ ਇੰਡੀਆ ਤੋਂ ਪਾਕਿਸਤਾਨ ਸਾਈਡ ਤੇ ਸਾਰੇ ਕਹਿੰਦੇ ਤੁਹਾਡਾ ਆਪਣਾ ਘਰ ਹੈ ਜੀ ਆਪਣਾ ਆਫਿਸ ਹੈ ਜਿਸ ਤਰ੍ਹਾਂ ਮਰਜ਼ੀ ਤੁਸੀਂ ਵੀਡੀਓ ਲੈ ਸਕਦੇ ਇਹ ਆਂਟੀ ਜੀ ਜਾ ਰਹੇ ਨਾਲ ਸਾਡੇ ਸੋ ਇਹ ਵਿਜ਼ਟਰ ਪਾਸ ਹੈ ਜੀ ਮਿਲ ਗਿਆ ਇਹ ਪਿੱਛੇ ਪਾਕਿਸਤਾਨ ਇਮੀਗ੍ਰੇਸ਼ਨ ਆਫਿਸ ਅੰਦਰ ਤੋਂ ਜੋ ਦਿਖਾਇਆ ਤੁਹਾਨੂੰ ਹੁਣੇ ਔਰ ਇਹਦੇ ਬਾਹਰ ਇਹ ਬੱਸਾਂ ਲੱਗੀਆਂ ਹੋਈਆਂ ਜੋ ਸਿੱਧੀ ਤੁਹਾਨੂੰ ਗੁਰਦੁਆਰਾ ਸਾਹਿਬ ਪਹੁੰਚਾਉਣਗੇ ਰਾਵੀ ਦਰਿਆ ਪਾਰ ਕਰਕੇ ਸੋ ਇੱਥੋਂ ਤੁਸੀਂ ਪੈਦਲ ਵੀ ਜਾ ਸਕਦੇ ਹਾਂ ਤੇ ਬੱਸ ਦੇ ਵਿੱਚ ਵੀ ਜਾ ਸਕਦੇ ਹਾਂ ਕੀ ਨਾਮ ਭਾਜੀ ਹਾਂਜੀ ਆਦਿਲ ਜੀ ਬੱਸ ਚਲਾਉਂਦੇ ਅੱਛਾ ਜੀ ਵਾਜਦ ਵਾਸਤੇ ਬਹੁਤ ਸੋ ਸ਼ੁਕਰੀਆ ਜੀ ਮਿਹਰਬਾਨੀ ਹਾਂ ਕੀ ਕਹਿੰਦੀ ਮਾਤਾ ਮੈਂ ਕਹਿੰਦੀ ਆ ਲੋਕੀ ਕਹਿੰਦੇ ਜਿਹੜੇ ਪਾਕਿਸਤਾਨ ਹੋ ਕੇ ਆ ਨਾ ਉਹਨਾਂ ਨੂੰ ਬਾਅਦ ਦੇ ਵਿੱਚ ਅਮਰੀਕਾ ਕੈਨੇਡਾ ਦਾ ਵੀਜ਼ਾ ਨਹੀਂ ਮਿਲਦਾ ਪਰ ਨਹੀਂ ਸਿਰਫ ਫਾਰਮ ਭਰਨਾ ਚੱਲੀ ਹੈ ਮਾਤਾ ਪਹਿਲੀ ਵਾਰੀ 47 ਤੋਂ ਬਾਅਦ ਸੰਗਤ ਹੈ ਸਾਰੀ ਸੰਗਤ ਹੈ ਜੀ ਸਾਡੇ ਨਾਲ ਪੂਰਾ ਗਰੁੱਪ ਲੈ ਕੇ ਆਈ ਪੂਰੀ ਮਾਤਾ ਸਾਰੀ ਇਹ ਬੱਸ ਹੈ ਸੋ ਇਹ ਬੱਸ ਪਹੁੰਚ ਗਈ ਹੈ ਜੀ ਸਾਡੀ ਕਰਤਾਰਪੁਰ ਸਾਹਿਬ ਗੁਰਦੁਆਰਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਲਾਸਟ ਚੈਕਿੰਗ ਤੋਂ ਬਾਅਦ ਵੈਲਕਮ ਜੀ ਇਹ ਡਿਊੜੀ ਸਾਹਿਬ ਹੈ ਜੀ ਨੋਬਲ ਮੈਨੇਜਮੈਂਟ ਕੰਪਨੀ ਵੱਲੋਂ ਆਪ ਸਮੂਹ ਸੰਗਤ ਨੂੰ ਕਰਤਾਰਪੁਰ ਸਾਹਿਬ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ ਸੋ ਆਪ ਜੀ ਜਿੱਦਾਂ ਹੀ ਦਰਸ਼ਨੀ ਡਿਊੜੀ ਇੰਟਰ ਹੋਵੋਗੇ ਮੇਰੇ ਖੱਬੇ ਹੱਥ ਸਭ ਤੋਂ ਪਹਿਲਾਂ ਜੋੜਾ ਕਰ ਰਹੇ ਆਪ ਜਿੱਥੇ ਜੋੜੇ ਜਮ੍ਹਾਂ ਕਰਾਓਗੇ ਛਾਂ ਅੰਮ੍ਰਿਤਾਂ ਦੇ ਯਾਦਗਾਰ ਗੁਜ਼ਰੇ ਵਾਹਿਗੁਰੂ ਜੀ ਵਾਹਿਗੁਰੂ ਜੀ ਸੋ ਇਹ ਜੀ ਮੇਨ ਐਂਟਰੈਂਸ ਦਰਸ਼ਨੀ ਡਿਊੜੀ ਦੀ ਦਰਸ਼ਨੀ ਡਿਊੜੀ ਤੋਂ ਬਾਅਦ ਐਂਟਰ ਕਰਦੇ ਹਾਂ ਅਤੇ ਇਸ ਸਾਈਡ 'ਤੇ ਜੋੜਾ ਘਰ ਹੈ ਸੋ ਆਪਣੇ ਸ਼ੂਜ਼ ਅਸੀਂ ਇੱਥੇ ਜੋੜਾ ਘਰ 'ਚ ਜਮ੍ਹਾਂ ਕਰਵਾ ਕੇ ਅੱਗੇ ਦਰਸ਼ਨ ਕਰਨ ਚੱਲਾਂਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਤੁਹਾਨੂੰ ਜੀ ਗੁਰਦੁਆਰਾ ਸਾਹਿਬ ਦੇ ਬਹੁਤ ਵਾਈਟ ਸੁੰਦਰ ਬਣਿਆ ਹੋਇਆ ਸੋ ਇਹ ਹੈ ਜੀ ਪਿੱਛੇ ਮੇਰੇ ਗੁਰਦੁਆਰਾ ਕਰਤਾਰਪੁਰ ਸਾਹਿਬ ਬਹੁਤ ਹੀ ਸੁੰਦਰ ਬਿਲਡਿੰਗ ਹੈ ਦਰਸ਼ਨ ਕਰੋ ਗੁਰਦੁਆਰਾ ਕਰਤਾਰਪੁਰ ਸਾਹਿਬ ਜਿੱਧਰ ਵੀ ਨਜ਼ਰ ਮਾਰੋ ਬਿਲਕੁਲ ਵਾਈਟ ਵਾਈਟ ਹੀ ਦਿਖਾਈ ਦੇਵੇਗਾ ਸੋ ਇਹ 40 acres 'ਚ ਬਣਿਆ ਹੋਇਆ ਕਰਤਾਰਪੁਰ ਸਾਹਿਬ ਦਾ ਗੁਰਦੁਆਰਾ ਹੈ ਵਾਕਈ ਦੁਨੀਆ ਦਾ ਸਭ ਤੋਂ ਵੱਡਾ ਗੁਰਦੁਆਰਾ ਅਸੀਂ ਕਰਤਾਰਪੁਰ ਸਾਹਿਬ ਨੂੰ ਕਹਿ ਸਕਦੇ ਹਾਂ ਹਰ ਤਰਫ ਨਿਸ਼ਾਨ ਐਰੋ ਦਿੱਤਾ ਹੋਇਆ ਇਹ ਹੈ ਜੀ ਇੱਧਰ ਜੈਂਟਸ ਸਰੋਵਰ ਸਾਹਿਬ ਪਾਕਿਸਤਾਨ ਸਾਈਡ ਸੇ ਹੈ ਕਿਆ ਨਾਮ ਭਾਈ ਰਿਹਾਨ ਯੇ ਪਾਕਿਸਤਾਨ ਸਾਈਡ ਸੇ ਆਏ ਹੈ ਭਾਈ ਕਿੱਦਾਂ ਵਧੀਆ ਲੱਗ ਰਿਹਾ ਤੁਹਾਡਾ ਕਾਰਡ ਦਾ ਕਲਰ ਚੇਂਜ ਹੈ ਹਾਂਜੀ ਸਾਡਾ ਛੋਟੇ ਆ ਅੱਛਾ ਇਹਨਾਂ ਦਾ ਜੀ
छोटा आईडी कार्ड है जो पाकिस्तान साइड तो आंदे है और जो इंडिया साइड तो आंदे है उन्हां दा ए वड्डा कार्ड है येलो कार्ड है। सो बहुत प्यार नाल मिलदे है लोग। अच्छा तुहाडी किन्नी फीस लगदी है इधरों ते? 200 पाकिस्तानी 200। हां जी अच्छा इन्हां दा पाकिस्तान दा 200 रुपया फीस लगदा है जेड़ा इंडिया साइड तो $20 लगदा है। सो हुणे आए चलो मिलदे आ कुछ करो जी। सो ए यंग मुंडे पाकिस्तान तो आए आ हुणे ए आ जी सरोवर साहब किदां ठंड लग रही है भाई? केड़ी जगह तो आए? ननकाना से। पाकिस्तान ननकाना साहब। अच्छा इत्थे तो ही आ पाकिस्तान तो ही जम्मे? हां जी। बहुत वधिया यार की नाम? पचमीत सिंह। तेरा नाम की? पुरमीत सिंह। पुरमीत तुसी वे? जरनैल सिंह। जरनैल सिंह वेर ए सरोवर दा पानी उसे खूह तो आ रहा जिस खूह तो बाबा नानक जी अपने खेतां नू पानी लाया करते सी प्यूरीफाई किया हुआ वाटर है सरोवर च छड्या हुआ डेली फिल्टर किया जाता पानी और इन्ना साफ पानी है देखो बहुत ही ज्यादा साफ पानी एक एक टाइल नजर आंदी है और बहुत सफाई का ध्यान रखा गया है एकदम क्लीन है कितने भी तुहानू एक टुकड़ा भी जरे जिनी भी डस्ट नहीं मिलेगी इत्थे। सो स्नान करते हैं सरोवर साहब च। हुण ठंडा नहीं लगूगा जी। वाहेगुरू निघा स्वागत हुंदा सख्तां दा उदां ही ये पानी निघा लगदा इसके बावजूद के पानी बहुत ठंडा है पर आए हैं एडी दूर आए चल के बाबा नानक दे घर तां एक बार सरोवर च इशनान जरूर करो जी इशनान कीतिया तुहाडे सारे पाप मुक्त हो जांदे आ। गुरुद्वारा साहब दा इतिहास इत्थे लिखिया होया है गुरुद्वारा साहब दी कार सेवा पटियाला दे महाराजा भुपिंदर सिंह महेंद्र बहादुर ने करवाई सी इस स्थान ते ही नाम जपो किरत करो वंड छको दा उपदेश दिता सी गुरु नानक महाराज ने। जदों गुरु नानक देव जी ज्योति ਜੋਤ ਸਮਾਏ ਤਾਂ ਸਿੱਖ ਅਤੇ ਮੁਸਲਮਾਨ ਭਾਈਚਾਰੇ ਵਿੱਚ ਆਪਸ ਵਿੱਚ ਮਤਭੇਦ ਹੋ ਗਿਆ। ਉਹ ਕਹਿੰਦੇ ਸਨ ਇਹ ਸਾਡੇ ਗੁਰੂ ਹਨ ਉਹ ਕਹਿੰਦੇ ਸਨ ਇਹ ਸਾਡੇ ਪੀਰ ਹਨ। ਜਦੋਂ ਦੇਖਿਆ ਤਾਂ ਉੱਥੇ ਗੁਰੂ ਨਾਨਕ ਮਹਾਰਾਜ ਜੀ ਦੀ ਦੇਹ ਨਹੀਂ ਸੀ ਇੱਕ ਚਾਦਰ ਸੀ ਤੇ ਫੁੱਲ ਪਏ ਸਨ ਜਿਸ ਨੂੰ ਬਰਾਬਰ ਵਿੱਚ ਵੰਡ ਲਿਆ ਗਿਆ। ਸੋ ਇਸ ਦਾ ਅੱਗੇ ਇਤਿਹਾਸ ਤੁਹਾਨੂੰ ਦਿਖਾਉਂਦੇ ਹਾਂ ਦੋਨੋਂ ਜਗ੍ਹਾ ਜਿੱਥੇ ਮੁਸਲਮਾਨ ਭਾਈਚਾਰੇ ਨੇ ਚਾਦਰ ਨੂੰ ਦਫਨਾ ਦਿੱਤਾ ਤੇ ਇੱਕ ਭਾਈਚਾਰੇ ਨੇ ਚਾਦਰ ਦਾ ਸੰਸਕਾਰ ਕਰ ਦਿੱਤਾ ਗਿਆ। ਸੋ ਇਹ ਜੀ ਮਜ਼ਾਰ ਸਾਹਿਬ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਚਾਦਰ ਤੇ ਫੁੱਲਾਂ ਨੂੰ ਮੁਸਲਮਾਨ ਭਾਈਚਾਰੇ ਵੱਲੋਂ ਦਫਨਾਇਆ ਗਿਆ ਸੀ। ਸੋ ਇਹ ਉਹੀ ਮਜ਼ਾਰ ਸਾਹਿਬ ਹੈ ਇਹ ਸਮਾਧ ਸਾਹਿਬ ਇਹ ਉਹੀ ਪਵਿੱਤਰ ਸਥਾਨ ਹੈ ਗੁਰੂ ਨਾਨਕ ਮਹਾਰਾਜ ਜੀ ਦੀ ਜੋ ਚਾਦਰ ਸੀ ਤੇ ਫੁੱਲ ਸੀ ਹਿੰਦੂ ਭਾਈਚਾਰੇ ਨੇ ਇੱਥੇ ਸੰਸਕਾਰ ਕੀਤਾ ਸੀ। ਸੋ ਇਹ ਸਮਾਧ ਸਥਾਨ ਹੈ ਸਮਾਧ ਸਾਹਿਬ ਔਰ ਬਾਹਰ ਜਿਹੜਾ ਤੁਸੀਂ ਦੇਖਿਆ ਸੀ ਉੱਥੇ ਮੁਸਲਮਾਨ ਭਾਈਚਾਰੇ ਨੇ ਅੱਧੀ ਚਾਦਰ ਤੇ ਫੁੱਲਾਂ ਨੂੰ ਦਫਨਾਇਆ ਸੀ ਉਹ ਮਜ਼ਾਰ ਸਾਹਿਬ ਹੈ। ਸੋ ਇਹ ਦੋਨੋਂ ਪਵਿੱਤਰ ਸਥਾਨ ਕਰਤਾਰਪੁਰ ਸਾਹਿਬ ਇਸ ਗੁਰਦੁਆਰਾ ਵਿੱਚ ਸਥਿਤ ਹਨ। ਇਹ ਦਰਬਾਰ ਸਾਹਿਬ ਨੂੰ ਪੌੜੀਆਂ ਜਾ ਰਹੀਆਂ ਜੀ ਉੱਪਰ। ਸਤਨਾਮ ਸ਼੍ਰੀ ਵਾਹਿਗੁਰੂ। ਪ੍ਰਭ ਕੇ ਸਿਮਰਨ ਪੂਰਨੇ ਆਸਾ ਪ੍ਰਭ ਕੇ ਸਿਮਰਨ ਕੀ ਮਨ ਦਾ ਹੈ ਮਨ ਨਾਮ ਵਿੱਚ ਮਾਹਿ ਸਮਾਏ ਪ੍ਰਭ ਜੀ ਬਸੇ ਸਤ ਕੀ ਰਸਨਾ ਨਾਰ ਜਨ ਦਾ ਦਾਸ ਦਸਨਾ ਬਹੁਤ ਟੇਸਟੀ ਕੀ ਲੈਣਾ ਅਖਰੋਟ ਆਪਣਾ ਸਾਡਾ ਜਲੰਧਰ ਜੀ ਉਹ ਅਸੀਂ ਉਬਾਲੇ ਪਏ ਆ ਪਾਕਿਸਤਾਨ ਦਾ 1000 ਰੁਪਿਆ ਮਾਸ਼ਾਅੱਲਾ ਤੁਸੀਂ ਸਾਨੂੰ ਬੜੇ ਅੱਛੇ ਲੱਗੇ ਹੋ ਲੰਗਰ ਜੀ ਬੜਾ ਟੇਸਟੀ ਲੰਗਰ ਹੈ ਵੀਡੀਓ ਆ ਜੀ ਵੀਡੀਓ ਆ ਜੀ ਵੀਡੀਓ ਆ ਜੀ ਵੀਡੀਓ ਬਲੋਚਿਸਤਾਨ ਸੇ ਪਠਾਨ ਭਾਈ ਡਾਕਟਰ ਸਾਹਿਬ ਅਸੀਂ ਵੇਟ ਕੀਤਾ ਹੈ ਥੋੜਾ ਚਿਰ ਤੁਸੀਂ ਹੋਰ ਵੇਟ ਕਰੋ ਡਾਕਟਰ ਮੋਬੀ ਸਾਰੇ ਲੋਕ ਜਿੰਦਾਬਾਦ ਪਿਆਰ ਜਿੰਦਾਬਾਦ ਮੁਹੱਬਤ ਜਿੰਦਾਬਾਦ ਸਾਰਿਆਂ ਨੂੰ ਖੁਸ਼ ਰੱਖੇ ਸਲਾਮਤ ਰੱਖੇ ਜੀ ਪੰਜਾਬ ਜਿੰਦਾਬਾਦ ਜਿੰਦਾਬਾਦ ਸਿਰਫ ਅਫਵਾਹੀਂ ਹੈ ਐਸੀ ਕੋਈ ਬਾਤ ਨਹੀਂ ਲੜਾਈ ਚਾਹਤੇ ਹੈ ਵੀ ਜੋ ਉਹਨੂੰ ਜਾਨੀ ਲਈ ਵੱਲੋਂ ਮਿਲਣਾ ਹੈਗਾ ਉਹ ਵੀ ਤੁਹਾਨੂੰ ਮਿਲਾ ਦਾਂਗੇ ਫਿਰ ਸਾਹਮਣੇ ਆ ਜਾਨੀ ਲਈ